जे तुसीं दिल्ली एयरपोर्ट आना तो जरूर आ वीडियो देखो सिरे तक थानू तां पता लगना भी दिल्ली आने वास्ते साथे गलती हो गई थी जिहड़ी असीं गलती करते तुसीं गलती नहीं करो दिल्ली आने वास्ते कि दिल्ली अजकल बहुत सख्त होया होया इस मामले दे विच वीडियो तुसीं देखते रहो इस वीडियो च दसूंगा मैं और असीं पूरे पूरे टाइम नाले पहुँचे चलो आ जाओ भी हुण ते आपां करदे हां वीडियो शुरू। मेरे वालों थानू सारयां नूं प्यार भरी सत श्री अकाल। साडी टूर की तैयारी है जी, सारी पैकिंग होगी डन इधर तो परमेश्वर जी सानूं छड्डण आए ने, पैकिंग होगी सारी तैयारी। होर कहिड़ा रह गया जी दसमान कोई? चलो रखो फिर बिच भाई, परमेश्वर तेरा बहुत बहुत धन्यवाद। इस बार ठंडा मुल्क है जिते चले हैं असं, तो ठंडे मुल्क करके कपड़े बहुत ज़्यादा हो जाते हैं। दो कोट पाए ढेची भर गई कि बड़ा बैग रख ला, निमन बुला ला आ भी रख बिच किधर जी तुम लाओ लाओ जो लॉक लाओ तुम निम्मा आ जाना, निम्मा पाऊगा इतने रात को। हाँ जी हाँ जी निम्मा करता कॉल निम्मे, निम्मा जी निम्मा जी किधर हो? हेलो हेलो निम्मे, अच्छा सानू बाय बाय तो कह जा, बाय बाय कितना करते सानू, आ जा छेती आ फिर। लो भी आ टेची रह गई थी, लै निम्मे तेरी है। हाँ इन्हें निम्मे टेची लेके दिती थी ये, पर फायदा मैं चक्या हो। हाँ जाना नाल बस एक हैंड बैग हो रहा है पिट्ठू बैग, बस वो अगे रख लेंगे। हाँ हाँ भाई मूँह मिठा कर ला, करना नहीं आ लो जी परमेश्वर जी थोड़ा थोड़ा कर लो ला मैं भाई। हाँ जी तेरी जिम्मेदारी हूँ कर दी, इत ही रहना 24 घंटे ठीक है, वह तेरा बोरी बिस्तरा हूँ तेरा कब जा घर पर ठीक है, रोटी पानी जो सब्जी सुब्जियां लिया के रखता महीने का राशन जिदा मर्जी बनवाई खाई लिया भी आ जाओ ठीक है, आए पिछे पिछे आ जाता मैं थार लेके। बाय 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 बैठो। वाहेगुरु सतनाम सच्चे पातशाह वाहेगुरु। जाने तो पहले थोड़ी थोड़ी टेंशन होंगी है जब तक जहाज नहीं बैठते है, निम्मा खड़ा कि बलती है बजती है लाइट नहीं बलती रही सिलेंडर। पहला इतने तो एयरपोर्ट पहुंचने तक की टेंशन, एयरपोर्ट तो जाके इमीग्रेशन क्लीयर करनी जो पहले बोर्डिंग पास टिकट का कोई चक्कर ना खड़ा हो जाए, फिर इमीग्रेशन क्लीयर करना, सिर्फ उन्होंने कंट्री जाके जब तक वो कंट्री के बाहर नहीं ना निकलते है जब तक टेंशन ही टेंशन है। हाँ एयरपोर्ट के बाहर नहीं निकलते, जी तुर्की जाने जी हम दस दें तुर्की इस्तांबुल पहुंचना, मैं हाल तक दस नहीं कितने चले हैं वैसे, मैं लंघ जा भाई तू लंघ तू कौला ज्यादा देखो निकलो गवर्नमेंट ऑफ इंडिया भाई काली होंगी ज्यादा। हाँ हाँ हरे भाई काली है, शाम का टाइम होगा हरे ने घर जाना, गड्डी के पिछले लिखा गवर्नमेंट ऑफ इंडिया गल तो समझ लो कि गवर्नमेंट में कहता गड्डी के पिछले लिखे पढ़िया मैं, तो हूँ आ गड्डी जानी है परमेश्वर को ना परमेश्वर ने उन्हें लेनी जगदीप ने, पहला कहता इन हफ्ता तुम दिन पहला कहता जिन तुम टूर पर चलें गड्डी मैं दे, मैं भाई तू ले ला घुमा ला अपना चौल ला ला, फिर फोन आ गया कहता रहन दो यार कितने तुम लेके आओगे सीधा तुम एयरपोर्ट उत्तर एयरपोर्ट नहीं बस अड्डे लंघ जाओ, हूँ फोन है चल कहता ले आज बच्चे इधर सलाह कद सलाह उधर दी जगदीप तेरा बहुत बहुत मुंडे भाई थाईलैंड भाई हम बतन तवारे थार तवारे हवाले बतन साथी हो चलिए फिर लेट होते फिर पूरा 1.5 घंटा लगे पहुंचने बस अड्डे पर एक पंगा पै गया हूँ इतने ना जी बस नहीं मिल रही हैगी दिल्ली एयरपोर्ट वास्ते, वैसे दिल्ली बस अड्डे वास्ते मिल रही है
ਜਿਹੜੀ ਇਸ ਨਾ ਬਾਲੋ ਬੱਸ ਮਿਲ ਜਾਂਦੀ ਆ ਸਿਰੇ ਪਰ ਇੱਥੇ ਆ ਗਿਆ ਉਹ ਲਿਖਿਆ ਉਹਦੇ ਪਰ ਸਾਹਮਣੇ ਲਿਖ ਕੇ ਵੀ ਆ ਰਿਹਾ ਦੇਖੋ ਅਸੀਂ ਆਹੀ ਬੱਸ ਕਰਦੇ ਹੁੰਦੇ ਹਾਂ ਦਿੱਲੀ 'ਚ ਨਾ ਪੋਲਿਊਸ਼ਨ ਕਰਕੇ ਆ ਬੱਸ ਨੂੰ ਕਹਿੰਦੇ ਸਾਨੂੰ ਪਰਮਿਸ਼ਨ ਹੈ ਗੁਰੂਗਾਓਂ ਤੱਕ ਜਾਣੀ ਆ ਦਿੱਲੀ ਵੈਸੇ ਫਿਰ ਸਾਨੂੰ ਆਹ ਬੱਸ ਮਿਲ ਰਹੀ ਆ ਉਹ ਪਾਲੇ ਬੱਸ ਜਿਹੜੀ ਉਹ ਬਾਲੋ ਬੱਸ ਆ ਆਪਣੇ ਏ ਸੀ ਆ ਪਰ ਉਹਦੀ ਟਿਕਟ 850 ਇਹਦੀ ਵੀ 850 ਟਿਕਟ ਅਤੇ ਉਹਦੀ ਵੀ 850 ਪਰ ਦਿੱਲੀ ਬੱਸ ਅੱਡੇ ਤੱਕ ਜਾਣੀ ਹੈ ਪਰ ਉੱਥੋਂ ਸਾਨੂੰ 300-400 ਦੀ ਫਿਰ ਟੈਕਸੀ ਕਰਨੀ ਪੈਣੀ ਫਿਰ ਹੁਣ ਮੈਂ ਇੱਥੋਂ ਟੈਕਸੀ ਉਹ ਕਰ ਲਈ 3500 ਦੀ ਟੈਕਸੀ ਹੋ ਗਈ ਸਾਡੀ ਦਿੱਲੀ ਏਅਰਪੋਰਟ ਵਾਸਤੇ ਅਤੇ ਘਰ ਦੇ ਅੰਦਰ ਬੈਠੇ ਟੈਕਸੀ ਆ ਜਾਣਗੇ ਟੈਕਸੀ 'ਤੇ ਚੱਲਦੇ ਫਿਰ ਮੈਂ ਕਿਹਾ ਫਿਰ ਉਤਰੂੰਗੇ ਫਿਰ ਸਮਾਂ ਲੱਗੂੰਗੇ ਉੱਥੋਂ ਫਿਰ ਟੈਕਸੀ ਕਰਨੀ ਪੈਣੀ ਟਾਈਮ ਲੱਗ ਜਾਣਾ ਫਿਰ ਮੈਂ ਕਹਿੰਦਾ ਔਨਲਾਈਨ ਬੱਸ ਜੇ ਬੁੱਕ ਕਰ ਰਿਹਾ ਤਾਂ ਔਨਲਾਈਨ ਵੈਬਸਾਈਟ ਪਰ ਆਏ ਨਹੀਂ ਜਾ ਰਿਹਾ ਏਅਰਪੋਰਟ ਮੈਨੂੰ ਮੇਰਾ ਮੱਥਾ ਥੋੜ੍ਹਾ ਥੋੜ੍ਹਾ ਖੜਕ ਰਿਹਾ ਵੀ ਇਹ ਸਾਈਟ ਕਾਹਤ ਨਹੀਂ ਖੁੱਲ੍ਹ ਰਹੀ ਵੈਬਸਾਈਟ ਪਰ ਅਤੇ ਟਿਕਟ ਕਾਹਤ ਨਹੀਂ ਬੁੱਕ ਹੋ ਰਹੀ ਹੈਗੀ ਉਹਨੇ ਸਾਈਡੇ ਬੰਦ ਕਰੀ ਲਓ ਜੀ ਸਾਡੀ ਟੈਕਸੀ ਤਾਂ ਹੋ ਗਈ ਬੁੱਕ ਹੁਣ ਮੈਂ ਉਹਨੂੰ ਲੋਕੇਸ਼ਨ ਭੇਜਣ ਚੱਲਿਆ ਜਿੱਥੇ ਬੱਸ ਟੈਕਸੀ ਖੜੂ ਕਹਿੰਦਾ ਮੈਨੂੰ ਉੱਥੇ ਜਿੱਥੇ ਟੈਕਸੀ ਖੜਦੇ ਨੇ ਉੱਥੇ ਮੈਨੂੰ ਲੋਕੇਸ਼ਨ ਭੇਜ ਦੇ ਮੈਂ ਤੁਹਾਨੂੰ ਦਿਖਾਉਂਦਾ ਇੱਥੇ ਖੜਦੇ ਇੱਥੇ ਕਾਰ ਪਾਰਕਿੰਗ ਲਿਖਿਆ ਉੱਧਰ ਸਾਹਮਣੇ ਆਹ ਸਕੂਟਰ ਆਹ ਅਤੇ ਇੱਥੇ ਉਹਨੂੰ ਭੇਜਦਾ ਮੈਂ ਇੱਥੇ ਭੇਜਦਾ ਉਹਨੂੰ ਜਾ ਕੇ ਮੈਂ ਇੱਥੇ ਜੇ ਖੜ ਕੇ ਇੱਥੇ ਜਾ ਕੇ ਲੋਕੇਸ਼ਨ ਭੇਜ ਦੇਣੀ ਮੈਂ ਬੰਦੇ ਨੂੰ ਅਤੇ ਇੱਥੇ ਆ ਜੂਗਾ ਫਿਰ ਉਹ ਇੱਥੇ ਸਮਾਨ ਲੱਦ ਕੇ ਇੱਥੇ ਅਸੀਂ ਉਤਰੇ ਦੇ ਅਤੇ ਇੱਥੇ ਦੇ ਭੇਜ ਦੇਣਾ ਮੈਂ ਵੀ ਭੇਜਤੀ ਫੋਟੋ ਖਿੱਚ ਕੇ ਭੇਜਤੀ ਹੁਣ ਆ ਜੂਗਾ ਇੱਥੇ ਕਹਿੰਦਾ ਅੱਧੇ ਘੰਟੇ ਤੱਕ ਆ ਜੂਗਾ ਇੱਥੇ ਕਿਆ ਕਹਿੰਦੇ ਹੁੰਦੇ ਆ ਥੋੜ੍ਹੀ ਟ੍ਰੈਫਿਕ ਜਾਮ ਆ ਆਪਣੇ ਰਸਤੇ ਦੇ ਵਿੱਚ ਕਹਿੰਦਾ ਚਲ ਆ ਜਾਵੇ ਹੁਣ ਤਾਂ ਛੇਤੀ ਛੇਤੀ ਹੋ ਗਈ ਬੁੱਕ ਹੋ ਗਈ ਕਰਤੀ ਬੁੱਕ ਆ ਰਿਹਾ ਕਹਿੰਦਾ ਅੱਧੇ ਘੰਟੇ ਤੱਕ ਆ ਗਿਆ ਇੱਕ ਠੰਡੇ ਦੀ ਬੋਤਲ ਲੈ ਲਈ ਠੰਡਾ ਨਹੀਂ ਅਨਾਰ ਦੇ ਜੂਸ ਦੀ ਬੋਤਲ ਲੈ ਲਈ ਆ ਠੰਡਾ ਨਹੀਂ ਹੈਗਾ ਅਨਾਰ ਦੇ ਜੂਸ ਦੀ ਬੋਤਲ ਇਹ ਥੋੜ੍ਹਾ ਥੋੜ੍ਹਾ ਪੀ ਲੈਂਦੇ ਹਾਂ ਲਓ ਜੀ ਸਵਾਦ ਹੈ ਜੀ ਟੈਕਸੀ ਵਾਲਾ ਕਹਿ ਰਿਹਾ ਤਾ ਪੁੱਜਣ ਵਾਲਾ ਉਹ 25 ਮਿੰਟ ਕਹਿ ਰਿਹਾ ਤਾ 10 ਕੁ ਮਿੰਟ ਆਪਾਂ ਨੂੰ ਲੱਗ ਜਾਣੇ ਉੱਥੇ ਪਹੁੰਚਣ ਨੂੰ ਚਲੋ ਬਈ ਹਾਂ ਚਲੋ ਜੀ ਉੱਥੇ ਹੀ ਜਾਣਾ ਜਿੱਥੇ ਆਪਾਂ ਨੇ ਇੱਧਰ ਮੈਂ ਕਿੱਧਰ ਰੱਖ ਜਿੱਥੇ ਤਾਂ ਆਪਾਂ ਨੇ ਟੈਕਸੀ ਉਤਰੇ ਨਾ ਆਪਾਂ ਅੱਤਣ ਅੱਤੜ ਆ ਗਈ ਮੂਹਰੇ ਆ ਉੱਤੜ ਆ ਗਈ ਅੱਤੜ ਚੱਕ ਕੱਢਣਾ ਪੈਣਾ ਇੱਥੇ ਤੇ ਉੱਥੇ ਤਾਂ ਆ ਜਾਣਾ ਤਾਂ ਪਹਿਲਾਂ ਇੱਧਰ ਪਾ ਲੈਣੇ ਦੇਖੀ ਬਚ ਕੇ ਚੱਲ ਚਲੋ ਵੀ ਹਰੇਕ ਸਮਾਨ ਦੀ ਗੌਰ ਰੱਖਿਓ ਕਿਹੜਾ ਆਪਣੇ ਕੋਲ ਸਮਾਨ ਹੈ ਕਿੰਨੇ ਨਾਗ ਆ ਆਪਣੇ 3-4-5 ਨਾਗ ਆਪਣੇ ਕੋਲ ਉਹ ਤਾਂ ਉੱਧਰ ਆਉਣੀ ਸਾਹਮਣੇ ਇੱਥੇ ਖੜ੍ਹ ਜਾਓ ਆਹ ਮੈਨੂੰ ਖੜਾ ਦੇ ਪੈਗਾ ਬਾਕੀ ਲਿਆ ਦੇਖੀ ਚੱਕ ਲਓ ਚਲੋ ਉਹ ਖੜੀ ਸਾਡੇ ਪਿੱਛੇ ਇੰਡੀਕੇਟਰ ਵਾਲੀ ਖੜੋ ਹਾਲੇ ਬੰਦਾ ਆ ਰਿਹਾ ਗੱਡੀ ਆ ਖੜੀ ਹੈ ਪੰਜਾਬ ਦੀ ਆ ਸੀ ਐਨ ਜੀ ਵਾਲੀ ਹੋਣੀ ਹੁਣ ਦਿੱਲੀ ਦੇ ਵਿੱਚ ਸੀ ਐਨ ਜੀ ਨੂੰ ਸ਼ਾਇਦ ਐਂਟਰੀ ਆ ਪੈਟਰੋਲ ਗੱਡੀ ਨੂੰ ਐਂਟਰੀ ਡੀਜ਼ਲ ਗੱਡੀ ਨੂੰ ਐਂਟਰੀ ਬੰਦ ਕਰਤੀ ਉੱਥੇ ਬਾਕੀ ਡਰਾਈਵਰ ਤਾਂ ਪੁੱਛਦੇ ਹਾਂ ਵੀ ਕਿਆ ਚੱਕਰ ਆ ਹੁਣ ਵੀ ਪੋਲਿਊਸ਼ਨ ਕਰਕੇ ਉਹਨੂੰ ਬਹੁਤ ਸਖਤੀ ਕੀਤੀ ਹੋਈ ਦਿੱਲੀ ਦੇ ਵਿੱਚ ਇਸ ਟਾਈਮ ਨਹੀਂ ਉਦੋਂ ਕਰਕੇ ਦਿੱਲੀ 'ਚ ਨਾ ਡੀਜ਼ਲ ਗੱਡੀਆਂ ਬੰਦ ਕਰਦੀ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਗਿਆ ਉੱਧਰ ਨੂੰ ਅੱਛਾ ਪਿੱਛੇ ਤਾਂ ਤੁਹਾਡਾ ਹੀ ਬੈਗ ਪਿਆ ਮੈਂ ਕਹਿੰਦਾ ਜੀ ਹੈ ਦਿੱਲੀ ਭਾਈ ਫਿਰ ਦਿੱਲੀ ਡੀਜ਼ਲ ਗੱਡੀਆਂ ਬੰਦ ਕਰਦੀ ਆ ਦਿੱਲੀ ਡੀਜ਼ਲ ਗੱਡੀਆਂ ਬੰਦ ਕਰਦੇ ਦਿੱਲੀ ਹੈਂ ਨਾ ਤੁਹਾਡੀ ਆਪਣੀ ਸੀ ਐਨ ਜੀ ਆਪਣੀ ਵਾਲੀ ਤਾਂ ਸੀ ਐਨ ਜੀ ਤਾਂ ਕੋਈ ਦਿੱਕਤ ਹੈਗੀ ਦੋ ਟੇਚੇ ਤੈਨੂੰ ਪਲਦ ਦੀਆਂ ਹਾਂ ਇੱਕ ਪਿੱਛੇ ਰੱਖੋ ਇੱਕ ਟੇਚੀ ਵੱਧ ਗਈ ਇੱਕ ਮੇਰਾ ਪਿੱਠੂ ਬੈਗ ਚੱਲ ਸੈੱਟ ਕਰ ਲਾਂਗੇ ਹੁਣ ਔਖੇ ਸੌਖੇ ਹੋ ਜਾਣਾ ਤਾਂ ਪੈਣਾ ਹੀ ਹੈ ਰੱਖ ਲੂੰਗਾ ਇਹਨੂੰ ਗੱਭੇ ਰੱਖ ਲਓ ਉੱਥੇ ਨਾ ਆਲੇ ਦੁਆਲੇ ਬੈਠ ਜਾਵਾਂਗੇ ਗੱਭੇ ਟੇਚੀ ਰੱਖ ਲਾਂਗੇ ਤੀਏ ਬੰਦੀ ਜਗ੍ਹਾ ਲੈ ਲੂਗੀ ਇਹ ਲਓ ਜੀ ਅਸੀਂ ਨਿਕਲ ਗਏ ਹੁਣ ਸੈਟਿੰਗ ਕਰ ਲਈ ਪੂਰੀ ਇੱਥੇ ਗੱਭੇ ਰੱਖ ਲਈ ਅਸੀਂ ਆਰਮ ਰੈਸਟ ਦਾ ਟਾਈਮ ਉਹ ਦੇ ਲਈ ਆਪਣੇ ਨਾ ਆਰਮ ਰੈਸਟ ਕਿੰਨੇ ਕੁ ਟਾਈਮ ਤੱਕ ਪੁੱਜੂਗਾ ਫਿਰ ਉੱਥੇ ਆਪਾਂ 5 ਘੰਟੇ ਲੱਗ ਜਾਣੇ ਅਤੇ 8:05-13 ਇੱਕ ਵੱਜ ਜਾਣਾ ਠੀਕ ਹੈ ਸਹੀ ਟਾਈਮਿੰਗ ਹੈ ਲੋਕੀ ਢਾਬੇ ਪਰ ਪਾਉਣ ਲੱਗੇ ਆ ਮੰਨਤ ਮੈਂ ਹਿਸਾਬ ਕਿਤਾਬ ਲਾਇਆ ਸਪੈਸ਼ਲ ਥਾਲੀ ਸਾਨੂੰ ਪੈ ਰਹੀ ਹੈ ਜੀ 270 ਦੀ ਤਕਰੀਬਨ ਮੰਨ ਕੇ ਚਲੋ ਵੀ ਟੈਕਸ ਟੂਕਸ ਪਾ ਕੇ ਨਾ 800 ਰੁਪਏ ਦੀ ਬਣਾ ਲਈ ਇਹਨਾਂ ਨੇ ਹਾਂ ਦੋ ਥਾਲੀ 800 ਰੁਪਏ ਦੀ ਆ
ਜੇ ਹੁਣ ਆਪਾਂ ਦੋ ਸਬਜ਼ੀਆਂ ਮੰਗਾਉਂਦੇ ਤਾਂ ਇਹ ਪੈਣੀ ਨੇ ਆਪਾਂ ਨੂੰ ਲਾ ਲਓ ਜੀ ਤੁਸੀਂ ਵਿੱਚ ਆਪਾਂ ਸਲਾਦ ਵੀ ਨਾਲ ਮੰਗਾਉਂਦੇ ਤਾਂ 270 245 200 ਦੀ ਰੋਟੀ ਦਾ ਜਿਹੜੀ ਤਾਂ ਆਪਾਂ ਨੇ 700 ਨਾਲ ਸਲਾਹ 800 ਬਰਾਬਰ ਹੀ ਕੰਮ ਪੈ ਜਾਂਦਾ ਇਹਦੇ ਵਿੱਚ ਚੋਇਸ ਜ਼ਿਆਦਾ ਥੋੜ੍ਹੀ ਜੀ ਚੀਜ਼ਾਂ ਜ਼ਿਆਦਾ ਦਾਲ ਸ਼ਾਹੀ ਪਨੀਰ ਵੈੱਜ ਸਾਰਾ ਕੁਝ ਰਾਇਤਾ ਸਲਾਦ ਚੀਜ਼ਾਂ ਸਾਰੀਆਂ ਆ ਘੁਮਾ ਫਰਾ ਕੇ ਉੱਥੇ ਜੇ ਰੱਖਿਆ ਹੋਇਆ ਵੀ ਜੇ ਇੱਧਰ ਵੀ ਉਹੀ ਚੀਜ਼ ਲੈ ਲਈ ਤਾਂ ਵੀ 19 ਪੈਣੀ ਹੈ ਇੱਧਰ ਚੀਜ਼ ਲੈ ਲਈ ਤਾਂ ਵੀ 19 ਪੈਣੀ ਹੈ ਲਿਆ ਵੀ ਲਿਆ ਲੱਛਾ ਪਰੌਂਠਾ ਆ ਗਿਆ ਹੈ ਪਰਲੇ ਪਾਸੇ ਗੱਲ ਦਾ ਇਹਦਾ ਬਹੁਤ ਚੀਜ਼ਾਂ ਆ ਗਈਆਂ ਯਾਰ ਹੈ ਲੈ ਆ ਸਵਾਦ ਆ ਗਿਆ ਦੇਖ ਤਾਂ ਅਸੀਂ ਕਿਹਨੇ ਚੋਂ ਦੇਖੀ ਪਾਪੜ ਇੱਧਰ ਰੱਖ ਦੇ ਮੈਂ ਪਾਪੜ ਦੀ ਜਗ੍ਹਾ ਮੈਂ ਨਾ ਪਾਪੜ ਦੀ ਜਗ੍ਹਾ ਉਹਨੂੰ ਕਹਿੰਦੇ ਰੋਟੀਆਂ ਦੇ ਦਿਓ ਕਹਿੰਦੇ ਨਹੀਂ ਜ਼ਿਆਦਾ ਅਸੀਂ ਸਕਿੱਪ ਕਰ ਦਿਓ ਰੋਟੀ ਨਹੀਂ ਦੇਣੀ ਹੈਗੀ ਮੈਂ ਚੱਲ ਕੋਈ ਨਾ ਤੂੰ ਪਾਪੜ ਦੇ ਲਓ ਜੀ ਰੋਟੀ ਖਾ ਕੇ ਅਸੀਂ ਆ ਗਏ ਪਰ ਥਾਲੀ ਇੱਕ ਬੰਦਾ ਖਾ ਨਹੀਂ ਸਕਦਾ ਐਡੀ ਜ਼ਿਆਦਾ ਦੀ ਅਸੀਂ ਫਿਰ ਵੀ ਇੱਕ ਇੱਕ ਦਾਲ ਛੱਡ ਕੇ ਆਏ ਵਿੱਚ ਦਾਲ ਮੱਖਣੀ ਹੈ ਦਾਲ ਮੱਖਣੀ ਰਾਤ ਨੂੰ ਆਪਣੇ ਵੀ ਠੰਡ ਆਪਾਂ ਪਰ ਰਾਤ ਨੂੰ 8-7 ਵਜੇ ਦੇ ਅੰਦਰ ਵੜ ਜਾਂਦੇ ਆਪਾਂ 7 ਵਜੇ ਦਰਵਾਜ਼ੇ ਘਰ ਬੰਦ ਕਰੇ ਅੰਦਰ ਪਏ ਤੁਹਾਨੂੰ ਠੰਡ ਲੱਗਣੀ ਹੁਣ ਤੂੰ ਰਾਤ ਤੋਂ ਨਿਕਲੀ ਬਾਹਰ ਤਾਂ ਤੂੰ ਠੰਡ ਲੱਗ ਰਹੀ ਹੈ ਗੱਡੀ 'ਚ ਗੈਸ ਪਾਉਣ ਲੱਗੇ ਹਾਂ ਜਦ ਗੱਡੀ 'ਚ ਗੈਸ ਪਾਉਂਦੇ ਸਾਰੇ ਬੰਦੇ ਬਾਹਰ ਲਾ ਦਿੰਦੇ ਆ ਇਹ ਸਾਰੇ ਬਾਹਰ ਖੜ੍ਹੇ ਆ ਇਹ ਰੂਲ ਹੈ ਸਾਰੀ ਗੱਡੀ ਜਿੰਨੇ ਵੀ ਯਾਤਰੀਗਣ ਬਾਹਰ ਨਿਕਲਿਆ ਉਹਦੇ ਫਿਰ ਟ੍ਰੈਫਿਕ ਜਾਮ ਮਿਲਿਆ ਫਸ ਗਏ ਇੱਕ ਜਗ੍ਹਾ ਲਓ ਜੀ ਪੁੱਜ ਗਏ ਹਾਂ ਪੂਰੇ ਪੂਰੇ ਟਾਈਮ ਨਾਲੇ ਪੁੱਜੇ ਜਿਹੜੀ ਅਸੀਂ ਗਲਤੀ ਕਰੀ ਉਹ ਤੁਸੀਂ ਨਾ ਕਰ ਲਿਓ ਦਿੱਲੀ ਏਅਰਪੋਰਟ ਪਹੁੰਚਣ ਵਾਸਤੇ ਬਾਕੀ ਦੱਸਦਾ ਮੈਂ ਤੁਹਾਨੂੰ ਅੰਦਰ ਜਾ ਕੇ ਲਓ ਜੀ ਵੀਰ ਦੇ ਅਸੀਂ ਪੇਮੈਂਟ ਕਰਤੀ ਹੈ ਤਾਂ ਵੀਰ ਹੁਣ ਚੱਲਿਆ ਅਤੇ ਸਮਾਨ ਅਸੀਂ ਆਪਣਾ ਲੱਦ ਲਿਆ ਇੱਧਰ ਅਤੇ ਹੁਣ ਅੰਦਰ ਬੜੀ ਹੈ ਪੂਰਾ ਪੂਰਾ ਹੀ ਟਾਈਮ ਹੈ ਅਤੇ ਐਨ ਪੂਰੇ ਟਾਈਮ ਨਾਲੇ ਪਹੁੰਚੇ ਹਾਂ ਚਲੋ ਵੀ ਚਲੋ ਚਲੋ ਵੀ ਚਲੋ ਕਿੱਥੇ ਐਂਟਰੀ ਲਈ ਇੱਥੇ ਅੰਦਰ ਐਂਟਰ ਕਿੱਧਰੋਂ ਹੋ ਗਈ ਸਾਡੀ ਲੈ ਬਈ ਦੇਖਦੇ ਹਾਂ ਬੱਕੀ ਜਾ ਕੇ ਚਲੋ ਵੀ ਚਲੋ ਹਾਂ ਲਓ ਜੀ ਵੀਰ ਹੁਣੀ ਮਿਲੇ ਆ ਇਹ ਆਪਣੇ ਘਰਦਿਆਂ ਨੂੰ ਕੈਨੇਡਾ ਵੱਧ ਚੜ੍ਹਾਉਣ ਆਏ ਤੇ ਅੱਜ ਅਤੇ ਸ਼ੁਕਰੀਆ ਵੀਰੇ ਬਹੁਤ ਬਹੁਤ ਓਕੇ ਆਪਣੇ ਆਪਣੀ ਟਿਕਟ ਬਣਾਉਣਾ ਪਾਸਪੋਰਟ ਆਪਣੇ ਕੋਲ ਫੜ ਲਓ ਹੁਣ ਇੱਥੇ ਚੈਕਿੰਗ ਹੋਣੀ ਹੈ ਤਾਂ ਉਹਨਾਂ ਨੇ ਅੰਦਰ ਬਣਨ ਦੇਣਾ ਚਲੋ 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 ਲਓ ਜੀ ਸਾਡੀ ਅਲੱਗ ਅਲੱਗ ਫਲੈਟ ਆ ਦੇਖਾਂ ਹੁਣ ਇਹਨਾਂ ਦੀ ਕਿੱਥੇ ਲੱਗਣੀ ਸਾਡੀ ਮੇਰੀ ਕਿੱਥੇ ਲੱਗਣੀ ਹੈ ਅਤੇ ਟਾਈਮ ਪੂਰੇ 2 ਵੱਜ ਗਿਆ ਇਹਨਾਂ ਦੀ ਹੈਗੀ ਜੀ 6:06 ਆਹ ਇੱਧਰ ਇਸਤਾਂਬੁਲ ਲਿਖਿਆ ਹੋਇਆ ਇੱਧਰ 6 ਗੇਟ ਨੰਬਰ ਐੱਨ 'ਤੇ ਆ ਇਹਨਾਂ ਦੀ ਹਾਲੇ ਸ਼ੁਰੂ ਨਹੀਂ ਹੋਈ ਬੋਰਡਿੰਗ ਹਾਲੇ ਠੀਕ ਹੈ ਚੈੱਕ ਇਨ ਹਾਲੇ ਸ਼ੁਰੂ ਨਹੀਂ ਪਿੱਛੇ ਚੈੱਕ ਇਨ ਆ ਜਾਣਾ ਤਾਂ ਅਤੇ ਮੇਰੀ ਹੈਗੀ ਹੈ ਜੀ ਮੇਰੀ ਬੋਰਡਿੰਗ ਸ਼ੁਰੂ ਹੋ ਗਈ ਹਾਲੇ ਇਹਨਾਂ ਦੀ ਹੋਣੀ ਹੈ ਅਤੇ ਆ ਜਾਓ ਪਹਿਲਾਂ ਤੁਸੀਂ ਹੁਣ ਮੈਂ ਬੋਰਡਿੰਗ ਪਾਸ ਲੈ ਲਾਂ ਫਿਰ ਤੁਹਾਡੇ ਬੋਰਡਿੰਗ ਪਾਸ ਦਵਾਉਂਦਾ ਮੈਂ ਤੁਹਾਡੇ ਹਾਲੇ ਪੇਪਰ ਸਾਰੇ ਵੰਡਣੇ ਇਹਨਾਂ ਦੇ ਹੋਟਲ ਬੁਕਿੰਗ ਸਾਰੇ ਅਲੱਗ ਅਲੱਗ ਕਰਨੇ ਸਾਰੇ ਇਕੱਠੇ ਹੀ ਇਹ ਹੁਣ ਕਿਤੇ ਬੈਠ ਕੇ ਅਲੱਗ ਅਲੱਗ ਕਰੀਏ ਠੀਕ ਹੈ ਕਿਤੇ ਬੈਠਣ ਦੀ ਜਗ੍ਹਾ ਦੇਖੋ ਯਾਰ ਚਲੋ ਕੱਢ ਲਓ ਕਿਹੜੀ ਜੀ ਟੇਚੀ ਪਈ ਆ ਠੀਕ ਹੈ ਸਾਰੇ ਪਾਸਪੋਰਟ ਇਕੱਠੇ ਕਰ ਲਾ ਮੈਂ ਖਾਲੇ ਹਾਂ ਇੱਥੇ ਕਰ ਲਓ ਇੱਥੇ ਹੀ ਖੋਲ ਲਾ ਹੁਣ ਸਾਈਡ ਏ ਖੜ੍ਹੇ ਹੁਣ ਆਪਾਂ ਜਾਂ ਇੱਥੇ ਸਾਈਡ ਕਰ ਲਾ ਇੱਥੇ ਕਿ ਉੱਥੇ ਜਿੱਥੇ ਅਸੀਂ ਪਹੁੰਚਣਾ ਉੱਥੇ ਠੰਡ ਆ ਮੈਂ ਕਹਿੰਦਾ ਮੈਂ ਕੋਟੀ ਕਹਿਣੀ ਜਮ੍ਹਾਂ ਹੋ ਜਾਣੇ ਬੈਗ ਫਿਰ ਇਹ ਉੱਥੇ ਜਾ ਕੇ ਵੀ ਕੱਢ ਸਕਦੇ ਹਾਂ ਏਅਰਪੋਰਟ ਪਰ ਚੱਲ ਕੋਈ ਨਾ ਹੁਣ ਇੱਥੇ ਕੱਢ ਲੈ ਇਹਦੀ ਮਾਂ ਥੋੜ੍ਹੀ ਜਿੱਦ ਕਰ ਲਾ ਜਾਂਦੀ ਫਿਰ ਵੀ ਹੁਣੀ ਕਰੋ ਸਾਰਾ ਕੁਝ ਹਾਂ ਲਓ ਜੀ ਪੇਪਰਾਂ ਦੀ ਵੰਡ ਕਰ ਲਈ ਇਹਨਾਂ ਨੇ ਲੱਗ ਏਅਰ ਲੈਣਾ ਮੇਰੀ ਲੱਗ ਏਅਰ ਲੈਣਾ ਇਹਨਾਂ ਨੂੰ ਸਾਰਾ ਕੁਝ ਸਮਝਾ ਤਾ ਕਿਆ ਕੁਛ ਕਰਨਾ ਅਤੇ ਉਹ ਮੈਂ ਅਗਲੀ ਵੀਡੀਓ 'ਚ ਦੱਸੀ ਜਾਊਂਗਾ ਕਿਆ ਕੁਛ ਇੱਥੇ ਅਸੀਂ ਕਰਿਆ ਅਤੇ ਹੁਣ ਮੈਂ ਜਾ ਕੇ ਆਪਣੀ ਬੋਰਡਿੰਗ ਪਾਸ ਲਵਾਂ ਭਾਈ ਦਿੱਲੀ ਆਉਣ ਵਾਸਤੇ ਨਾ ਘੱਟੋ ਘੱਟ ਤੁਸੀਂ 6-7 ਘੰਟੇ ਪਹਿਲਾਂ ਟਾਈਮ ਲੈ ਕੇ ਆਓ ਠੀਕ ਹੈ ਜੇ ਇੱਥੇ ਆਉਣਾ ਪੂਰੇ ਪੂਰੇ ਟਾਈਮ ਨਾਲ ਨਹੀਂ ਆਉਣਾ ਹੈਗਾ ਘੱਟੋ ਘੱਟ ਅਸੀਂ ਇੱਥੇ ਪਹੁੰਚੋ 4 ਘੰਟੇ ਪਹਿਲਾਂ ਪਹੁੰਚਣਾ ਹੋਣਾ ਪੂਰੇ ਟਾਈਮ ਪਰ ਪਹੁੰਚੇ ਵੀ 3 ਘੰਟੇ ਵੀ ਬੋਰਡਿੰਗ ਸ਼ੁਰੂ ਹੋ ਜਾਵੇ 3 ਘੰਟੇ ਪਹਿਲਾਂ ਆਪਾਂ ਨੂੰ ਲਾਈਨ 'ਚ ਲੱਗਣਾ ਹੁੰਦਾ ਵੀ ਲਾਈਨ ਲੰਬੀ ਲੱਗੀ ਹੋਈ ਆ ਉਹਨਾਂ ਮੇਰਾ ਨੰਬਰ ਆ ਜਾਣਾ ਅਤੇ ਦਿੱਲੀ ਆਉਣ ਬਾਅਦ ਘੱਟੋ ਘੱਟ 6-7 ਘੰਟੇ ਪਹਿਲਾਂ ਆ ਕੇ ਟ੍ਰੈਫਿਕ ਬਹੁਤ ਜਾਮ ਹੁੰਦੀ ਹੈ ਕਿਉਂਕਿ ਹੁਣ ਜਿਹੜੀਆਂ ਦਿੱਲੀ 'ਚ ਬੱਸਾਂ ਆਉਣੀਆਂ ਬੰਦ ਕਰਤੀਆਂ ਇਹਨਾਂ ਨੇ ਬੱਸਾਂ ਨੇ ਜਿਹੜੇ ਡੀਜ਼ਲ ਗੱਡੀਆਂ ਆਉਣੀਆਂ ਬੰਦ ਕਰਤੀਆਂ ਇੱਥੇ ਦਿੱਲੀ ਆਉਣ ਬਾਅਦ 6-7 ਘੰਟੇ ਪਹਿਲਾਂ ਟਾਈਮ ਲੈ ਕੇ ਚੱਲੋ ਤਾਂ ਤੁਸੀਂ ਟਾਈਮ ਨਾਲ ਪਹੁੰਚੋਗੇ ਨਹੀਂ ਇੰਨੀ ਟਿਕਟ 1.5 ਲੱਖ ਦੀ ਸਾਡੀ ਟਿਕਟ ਹੋਈ ਹੈ ਜੇ ਅਸੀਂ ਲੇਟ ਹੋ ਜਾਂਦੇ ਤਾਂ ਸਾਨੂੰ ਟਿਕਟ ਨਹੀਂ ਸੀ ਮਿਲਣੀ ਹੈ ਨਾ ਸਾਨੂੰ ਫਲੈਟ ਨਹੀਂ ਸੀ ਮਿਲਣੀ ਇੱਥੇ ਸਾਨੂੰ ਪਰੰਗ ਪੜਾਉਣਾ ਪੈਣਾ ਤਾਂ ਠੀਕ ਇਹ ਗੱਲ ਦੀ ਗੌਰ ਕਰੋ ਦਿੱਲੀ ਏਅਰਪੋਰਟ ਪਰ ਆਉਣ ਵਾਸਤੇ ਚਲੋ ਹੁਣ ਆਪਾਂ ਵੀਡੀਓ ਬੰਦ ਕਰਦੇ ਹੁਣ ਮੈਂ ਬੋਰਡਿੰਗ ਪਾਸ ਲਵਾਂ ਇਸ ਤੋਂ ਜਿਹੜਾ ਸਾਡਾ ਅਗਲਾ ਸਫ਼ਰ ਹੈ ਇੱਥੋਂ ਦਿੱਲੀ ਏਅਰਪੋਰਟ ਤੋਂ ਲੈ ਕੇ ਇਸਤਾਂਬੁਲ ਤੱਕ ਦਾ ਸਾਨੂੰ ਸਾਰਾ ਐਕਸਪਲੇਨ ਕਰੂੰਗਾ ਕਿਆ ਕਿਆ ਸਾਨੂੰ ਔਕੜਾਈਆਂ ਕਿਆ ਕੁਛ ਸਾਨੂੰ ਕਰਨਾ ਪਿਆ ਇਸ ਵਾਰ ਥੋੜ੍ਹਾ ਮੇਰਾ ਦਿਲ ਡਰ ਰਿਹਾ ਕਿ ਟਿਕਟਾਂ ਨਾ ਮੈਂ ਆਪਣੇ ਆਪ ਸੈਲਫ ਨਾਲ ਬੁੱਕ ਕੀਤੀਆਂ ਮੈਂ ਕਿਸੇ ਏਜੰਟ ਦੇ ਥਰੂ ਨਹੀਂ ਕਰਾਈਆਂ ਆਪ ਔਨਲਾਈਨ ਟਿਕਟਾਂ ਬੁੱਕ ਕੀਤੀਆਂ ਹੋਈਆਂ ਇਹ
ਬਾਕੀ ਦੇਖਦੇ ਜਦ ਤੱਕ ਬੋਰਡਿੰਗ ਪਾਸ ਨਹੀਂ ਮਿਲਦਾ ਹੈਗਾ ਉਹ ਅਗਲੀ ਵੀਡੀਓ 'ਚ ਦੇਖਿਓ। ਅਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ, ਤੁਹਾਡੇ ਮਨ 'ਚ ਕੋਈ ਵੀ ਕੁਐਸਚਨ ਹੋਵੇ ਤਾਂ ਆਪਣਾ ਮੈਸੇਜ 'ਤੇ ਜ਼ਰੂਰ ਕਰਿਓ। ਹੁਣ ਅਸੀਂ ਆਪਣੀ ਫੈਮਿਲੀ ਨਾਲ ਚੱਲੇ ਹਾਂ, ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਪਰ ਕਿਸੀ ਅਗਲੀ ਵੀਡੀਓ 'ਚ, ਹਾਲੇ ਟੈਨਸ਼ਨ ਆ ਦਿਮਾਗ ਦੇ ਵਿੱਚ, ਗੱਲੇ ਨਹੀਂ ਕੋਈ ਆ ਰਹੀ ਹੈਗੀ। ਮੈਂ ਫਟੇ ਫਟੇ ਗੱਲ ਦੱਸ ਦੇਵਾਂ ਇੱਕ ਵਾਰ ਫਿਰ, ਦੱਸਦਾ ਦਿੱਲੀ ਆਉਣ ਵਾਸਤੇ। ਹੁਣ ਦੇਖੋ ਸਾਨੂੰ ਪਹਿਲਾਂ ਸਟਾਰਟਿੰਗ 'ਚ ਬੱਸ ਨੇ ਖਰਾਬ ਕਰਿਆ, ਜੇ ਅਸੀਂ ਮੈਂ ਪਹਿਲੀ ਟਾਈਮ ਲੈ ਕੇ ਚੱਲੇ ਤਾਂ ਘੰਟਾ ਸਾਡਾ ਬੱਸ ਵਾਲੇ ਖਰਾਬ ਹੋ ਗਿਆ, ਉਹ ਤਾਂ ਟੈਕਸੀ ਉਹ ਟਾਈਮ ਦਾ 2 ਘੰਟੇ ਸਾਡੀ ਟ੍ਰੈਫਿਕ, 2 ਤੋਂ 2.5 ਘੰਟੇ ਸਾਡੀ ਟ੍ਰੈਫਿਕ ਜਿਹੜਾ 3 ਘੰਟੇ ਗਏ। ਇਸ ਵਾਰ ਮੈਂ 3.5 ਘੰਟੇ 4 ਘੰਟੇ ਉੱਪਰ ਲੈ ਕੇ ਚੱਲਿਆ ਤਾ ਮੈਂ ਵੀ ਏਅਰਪੋਰਟ ਇੱਥੇ ਪਹੁੰਚਣ ਵਾਸਤੇ। ਇੱਥੇ ਅਸੀਂ 12 ਵਜੇ 1 ਵਜੇ ਪਹੁੰਚਣਾ, ਤਾਂ ਹੁਣ ਅਸੀਂ 3 ਵਜੇ ਪਹੁੰਚੇ ਇੱਥੇ। ਸਾਡੀ 6 ਵਜੇ ਹੁਣ 6 ਵਜੇ ਸਾਡੀ ਬੋਰਡਿੰਗ ਬੰਦ ਹੋਈ, 6 ਵਜੇ ਸਾਡੀ ਫਲੈਟ ਹੈ ਇੱਥੇ, ਅਤੇ 3 ਘੰਟੇ ਪਹਿਲਾਂ ਹੀ ਪਹੁੰਚੇ ਪੂਰੇ ਪੂਰੇ ਟਾਈਮ ਦੇ ਨਾਲ। ਚਲੋ ਜੀ, ਧੰਨਵਾਦ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਇਸ ਤੋਂ ਅੱਗੇ ਟੂਰ ਦਿਖਾਵਾਂਗੇ, ਇਸਤਾਂਬੁਲ ਦਿਖਾਵਾਂਗੇ, ਬੜੀ ਰੀਝ ਨਾਲ ਚੱਲੇ ਹਾਂ ਆਪਣੀ ਫੈਮਿਲੀ ਦੇ ਨਾਲ। ਧੰਨਵਾਦ ਜੀ।